ਹੈਲੋ एवरीवन, ਅੱਜ ਆਪਾਂ ਸਿੱਖਾਂਗੇ ਫ੍ਰੈਂਚ ਨੇਲ ਆਰਟ ਜਿਸ ਵਿੱਚ ਫਸਟ ਆਫ ਆਲ ਆਪਾਂ ਬੇਸ ਕਲਰ ਅਪਲਾਈ ਕਰਾਂਗੇ ਜੋ ਮੈਂ ਪਿੰਕ ਕਲਰ ਦਾ ਅਪਲਾਈ ਕੀਤਾ ਹੈ। ਕਿਉਰ ਕਰਨ ਤੋਂ ਬਾਅਦ ਆਪਾਂ ਵੀ ਫ੍ਰੈਂਚ ਦੀ ਗਾਈਡਲਾਈਨ ਬਣਾਵਾਂਗੇ ਜਿਸ ਦੀ ਆਪਾਂ 3 ਡਾਟਸ ਲਗਾਵਾਂਗੇ, ਇੱਕ ਸੈਂਟਰ ਐਂਡ 2 ਸਾਈਡ। ਉਸ ਨੂੰ ਆਪਸ 'ਚ ਮਿਲਾ ਕੇ ਵੀ ਫ੍ਰੈਂਚ ਈਜ਼ੀਲੀ ਆਪਾਂ ਬਣਾ ਸਕਦੇ ਹਾਂ। ਇਹ ਹੋ ਗਈ ਵੀ ਫ੍ਰੈਂਚ ਦੀ ਗਾਈਡਲਾਈਨ ਰੈਡੀ। ਫਿਰ ਉਸ ਤੋਂ ਬਾਅਦ ਆਪਾਂ ਉਸ ਨੂੰ ਫਿਲ ਕਰ ਦਾਂਗੇ। ਹੁਣ ਆਪਾਂ ਵੀ ਫ੍ਰੈਂਚ ਨੂੰ ਯੂ ਫ੍ਰੈਂਚ ਵਿੱਚ ਕਨਵਰਟ ਕਰਾਂਗੇ। ਇਸ ਤਰ੍ਹਾਂ ਆਪਣਾ ਯੂ ਫ੍ਰੈਂਚ ਵੀ ਹੋ ਗਿਆ ਰੈਡੀ। ਲਾਸਟ ਵਿੱਚ ਆਪਾਂ ਟੌਪ ਕੋਟ ਲਗਾ ਕੇ ਇਸ ਡਿਜ਼ਾਈਨ ਨੂੰ ਕੰਪਲੀਟ ਕਰ ਦਿੰਦੇ ਹਾਂ। Thank you so much for watching my video.